बिस्मिल्लाहिर्रहमानिर्रहीम अस्सलाम वालेकुम। ਅੱਜ ਮੈਂ ਤੁਹਾਨੂੰ ਦੱਸਣੀ ਹੈ ਚਿਕਨ ਅੰਡਾ ਪਰਾਠਾ। ਉਹਦੇ ਅਜ਼ਾ ਨੇ ਇਹ ਦੇਖੋ, ਇਹ 2 ਪੇੜੇ ਆਟੇ ਦੇ ਨੇ, 2 ਪੀਸ ਚਿਕਨ ਦੇ ਲਏ ਨੇ। ਇਹਨੂੰ ਬੋਇਲ ਕੀਤਾ ਥੋੜੀ ਜਲਦੀ ਤੇ ਨਮਕ ਪਾ ਕੇ। ਇਹ 2 ਅੰਡੇ ਨੇ, ਇਹ ਪੁਦੀਨਾ ਧਨੀਆ ਬਰੀਕ ਬਰੀਕ ਕੱਟਿਆ, ਇਹ ਪਿਆਜ਼ ਤੇ ਹਰੀ ਮਿਰਚ, ਇਹ ਅਦਰਕ, ਇਹ ਸਾਰੇ ਮਸਾਲੇ ਨੇ। ਇਹ ਮਿਰਚ सुरख मिर्च, नमक, गरम मसाला, काली मिर्च। आधा टेबल स्पून ये है सुरख मिर्च ते नमक हसबे जायका। अद्धे टेबल स्पून तो भी थोड़ा मसाला गरम मसाला ते काली मिर्च भी थोड़ी जी, ज़्यादा नहीं होनी चाहिए बस। आओ मैं तुहानू बनाना दसनी है। अच्छी तरह अंडे फेंट लेने ने। देखो ये चिकन पाता है। सारे मसाले ਇਹ ਸਾਰੇ ਆ ਦੇਖੋ, ਇਹ ਸਾਰੇ ਮੈਂ ਪਾਤੇ ਹੈ। ਸਬਜ਼ ਮਿਰਚ ਧਨੀਆ ਪੁਦੀਨਾ ਇਹ ਪਾ ਰਹੀ ਹੈ। ਇਹਦਾ ਇਹੋ ਹੀ ਤਰੀਕਾ ਹੈ। ਬਸ ਇਹਦਾ ਘਿਓ ਕਿਨਾਰਿਆਂ ਤੱਕ ਨਹੀਂ ਜਾਣਾ ਚਾਹੀਦਾ, ਕਿਉਂਕਿ ਕਿਨਾਰੇ ਫਿਰ ਜੁੜਨਗੇ ਨਹੀਂ। ਤੇ ਜਿੱਧਰੋਂ ਖੋਲ੍ਹਣਾ ਹੈ ਨਾ, ਇਹ ਦੇਖੋ ਜਿੱਧਰੋਂ ਖੋਲ੍ਹਣਾ ਉੱਧਰ ਮੈਂ ਘਿਓ ਜ਼ਰੂਰ ਲਾਣਾ ਥੋੜ੍ਹਾ ਜਿਹਾ, ਇੰਨੇ ਹਿੱਸੇ 'ਚ। ਬਾਕੀ ਕਿਨਾਰਿਆਂ 'ਤੇ ਘਿਓ ਨਹੀਂ ਲੱਗਣਾ। ਆ ਵੇਖੋ ਯਾਰ ਤੇ ਇਹ ਦੇਖੋ ਸਹੀ ਤਰ੍ਹਾਂ ਸੁਰਖ ਹੋ ਰਿਹਾ ਹੈ ਨਾ, ਇਹ ਸੁਰਖ ਹੋ ਗਿਆ। ਇਹ ਦੇਖੋ ਕਿੰਨਾ ਖੂਬਸੂਰਤ, ਕਿੰਨਾ ਕਲਰ ਕਿੰਨਾ ਅੱਛਾ ਹੈ। देखो बिल्कुल तैयार हो गया है। कलर देखो, चिकन अंडा पराठा तैयार हो गया है। नाल रायते नाल तुसीं खाओ, बहुत मज़ा आएगा। मेरे चैनल नूं तुसीं लाइक करना, सबसक्राइब करना। इंशाअल्लाह ताला तुहानूं बहुत पसंद आएगा, बहुत मज़ेदार है। अपना बहुत ख्याल रखना। खुदा हाफिज़।